ਲੁਧਿਆਣੇ ਬੈਠੇ ਆ ਫੁੱਟਪਾਥ ਦੇ ਉੱਪਰ। ਲੁਧਿਆਣੇ ਸਾਹਮਣੇ ਸਬਜ਼ੀ ਮੰਡੀ ਗੁਰਦੁਆਰਾ ਸਾਹਿਬ ਆ, ਇੱਧਰ ਮਾਤਾ ਰਾਣੀ ਚੌਂਕ ਆ, ਮੰਦਰ ਆ ਮਾਤਾ ਦਾ, ਘੰਟਾ ਘਰ ਚੌਂਕ ਦੇ 500-700 ਮੀਟਰ ਦੂਰ ਬੈਠੇ ਹਾਂ ਅਸੀਂ। ਇਹ ਰੋਡ ਦੇ ਉੱਤੇ ਇਹ ਪਿਆ ਬਜ਼ੁਰਗ ਰਾਮ ਪ੍ਰਕਾਸ਼ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਆ ਟਰਾਈਸਾਈਕਲ ਇਹਦਾ ਕੋਲੇ ਖੜ੍ਹਾ ਹੈ। ਇਹਦੇ ਇਹ ਬੰਦਾ ਇੱਕ ਮਿਹਨਤ ਕਸ਼ ਇਨਸਾਨ ਆ, ਸਾਰੀ ਜ਼ਿੰਦਗੀ ਇਹਨੇ ਕਿਰਤ ਕਰੀ ਆ, ਕੰਮ ਕੀਤਾ, ਆਪਣੇ ਦਸਾਂ ਨੁਹਾਂ ਦੀ ਕਿਰਤ ਕਰਕੇ ਖਾਧਾ। ਪਰ ਹੁਣ ਬੁਢਾਪੇ ਦੇ ਵਿੱਚ ਸੱਟ ਲੱਗ ਗਈ, ਧੂਈ ਟੁੱਟ ਗਈ, ਥੱਲੇ ਚੂੜਾ ਟੁੱਟ ਗਿਆ, ਇੱਥੇ ਸੜਕ 'ਤੇ ਪਿਆ ਤੜਫ ਰਿਹਾ। ਪਿਛਲੇ ਪਤਾ ਨਹੀਂ ਕਿੰਨੇ ਮਹੀਨਿਆਂ ਤੋਂ ਇੱਥੇ ਪਿਆ ਆਪਣੇ ਇਲਾਜ ਦਾ ਜਾਂ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਪਰ ਸਾਡਾ ਪ੍ਰਸ਼ਾਸਨ ਆ ਜਿਹੜਾ ਸਾਡਾ ਸਿਸਟਮ ਆ, ਉਹ ਮਰਨ ਤੋਂ ਪਹਿਲਾਂ ਮਦਦ ਨਹੀਂ ਕਰਦਾ ਗਿਆ। ਉਹਦਾ ਇੱਕੋ ਹੀ ਸਿਸਟਮ ਆ, ਜੇ ਇੱਥੇ ਬੰਦਾ ਮਰ ਜਾਵੇ ਡੈੱਡ ਬੋਡੀ ਤਾਂ ਜ਼ਰੂਰ ਚੱਕ ਕੇ ਲੈ ਜਾਂਦੇ ਆ, ਪਰ ਜਿਉਂਦੇ ਬੰਦੇ ਨੂੰ ਇੱਥੋਂ ਕੋਈ ਨਹੀਂ ਚੱਕਦਾ। ਸਿਵਲ ਹਸਪਤਾਲਾਂ ਦੇ ਵਿੱਚ ਇੰਨੇ ਮਾੜੇ ਹਾਲਾਤ ਆ, ਉੱਥੇ ਇੱਦਾਂ ਦੇ ਲੋਕਾਂ ਨੂੰ ਧੱਕੇ ਪੈਂਦੇ ਆ, ਬਾਪੂ ਦੇ ਚਿਹਰੇ ਤੋਂ ਹੀ ਪਤਾ ਲੱਗਦਾ ਵੀ ਤਕਲੀਫ ਦਾ, ਬਿਨਾਂ ਬੋਲਿਆ ਹੀ ਦੱਸ ਰਿਹਾ ਉਹਦਾ ਚਿਹਰਾ ਰਾਮ ਪ੍ਰਕਾਸ਼ ਦਾ ਕਿੰਨੀ ਤਕਲੀਫ। ਕੀ ਗੱਲ ਹੋਈ ਆ ਸਿਵਲ ਗਏ ਨਹੀਂ ਸਿਵਲ ਵਾਲੇ ਕੀ ਕਹਿੰਦੇ ਸਿਵਲ ਵਾਲੇ ਗੋਲੀ ਇੱਕ ਅੱਧੀ ਦੇ ਹੱਡੇ ਨੇ ਜਾਵੇ ਫਿਰ ਉਸ ਤੋਂ ਬਾਅਦ ਬਾਪੂ ਆਹ ਕੀ ਹੋ ਗਿਆ, ਇਹਨਾਂ ਹਾਲਾਤਾਂ 'ਚ ਕਿਵੇਂ ਪਹੁੰਚ ਗਏ ਤੁਸੀਂ ਇੱਥੇ? ਤੁਸੀਂ ਦੱਸਦੇ ਹੋ ਪਹਿਲਾਂ ਕਟਾਈ ਦਾ ਕੰਮ ਕਰਦੇ ਸੀ, ਕਿੰਨੇ ਬੱਚੇ ਆ? ਬੱਚੇ ਇੱਕ ਬੇਟਾ ਇੱਕ ਕੁੜੀ ਵਿਆਹਤੀ। ਬਾਪੂ ਦਾ ਮੁੰਡਾ ਡਰਾਈਵਰੀ ਕਰਦਾ, ਕੁੜੀ ਵਿਆਹਤੀ ਆ। ਅੱਜ ਤੋਂ ਕੁਛ ਸਾਲ ਪਹਿਲਾਂ ਮੁੰਡਾ ਬਿਮਾਰ ਹੋ ਗਿਆ ਸੀ, ਜਿੰਨੀ ਜਮ੍ਹਾਂ ਪੂੰਜੀ ਸੀ ਘਰ 'ਚ ਕੋਈ ਪੈਸਾ ਧੇਲਾ ਸੀ, ਸਾਰਾ ਕੁਝ ਵੇਚ ਵੱਟ ਕੇ ਮੁੰਡੇ 'ਤੇ ਲਾਤਾ। ਅਪੋਲੋ ਹਸਪਤਾਲ 'ਚ ਉਹਨੂੰ ਦਾਖਲ ਕਰਾਇਆ ਸੀ, ਮੁੰਡਾ ਤਾਂ ਬਚ ਗਿਆ ਪਰ ਘਰ 'ਚ ਪੈਸਾ ਨਹੀਂ ਬਚਿਆ। ਹੁਣ ਬਾਪੂ ਮੰਜੇ 'ਤੇ ਪੈ ਗਿਆ, ਇਹਦੇ ਕੋਲ ਕੁਛ ਹੈ ਨਹੀਂ ਦੇਣ ਨੂੰ, ਨਾ ਲਾਉਣ ਨੂੰ, ਨਾ ਕੋਈ ਸੰਭਾਲਣ ਵਾਲਾ, ਨਾ ਕੋਈ ਰਿਸ਼ਤੇਦਾਰ ਆ ਕੁਛ। ਰਾਮ ਪ੍ਰਕਾਸ਼ ਦੀ ਜ਼ਿੰਦਗੀ ਨਰਕ ਤੋਂ ਬਦਤਰ ਆ। ਅੱਜ ਇਹਦੇ ਸਾਫ਼ ਸੁਥਰੇ ਕੱਪੜੇ ਪਾਏ ਆ, ਇਹਨੂੰ ਇਸ਼ਨਾਨ ਕਰਾਇਆ, ਕਈ ਮਹੀਨਿਆਂ ਬਾਅਦ ਇਹ ਕੱਪੜੇ ਬਦਲੇ ਆ, ਉਹ ਵੀ ਇਹਦੇ ਘਰ ਦੇ ਆ ਕੇ ਇਹਦੇ ਕੱਪੜੇ ਬਦਲ ਕੇ ਗਏ ਆ। ਅਤੇ ਨਹੀਂ ਤਾਂ ਇੱਥੇ ਇੰਨੇ ਗੰਦੇ ਕੱਪੜਿਆਂ ਦੇ ਵਿੱਚ ਇੱਥੇ ਪਿਆ ਸਿਆਲੋ ਸਿਆਲ ਤੜਫਦਾ ਰਿਹਾ। ਸਾਡੇ ਟੀਮ ਦੇ ਮੈਂਬਰ ਆ ਅਤੁਲ ਸਾਲਨ ਜੀ, ਉਹ ਵੀਰ ਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ, ਅੱਜ ਅਸੀਂ ਇੱਥੇ ਇਹਨਾਂ ਦੀ ਸਾਰ ਲੈਣ ਲਈ ਪਹੁੰਚੇ ਹਾਂ। ਇੱਥੇ ਥੰਮਣ ਹੌਜਰੀ ਆ, ਬਹੁਤ ਵੱਡੀ ਥੰਮਣ ਹੌਜਰੀ, ਉਹਦੇ ਵਿੱਚ ਬਾਪੂ ਕੰਮ ਕਰਦਾ ਰਿਹਾ 20 ਸਾਲ। ਪਰ ਅੱਜ ਬਾਪੂ ਵਿਚਾਰਾ ਸਾਡਾ ਰੋ ਰਿਹਾ ਬੈਠਾ, ਆਪਣੇ ਦੁੱਖ ਬਿਆਨ ਕਰ ਰਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ। ਰਾਮ ਪ੍ਰਕਾਸ਼ ਬਾਪੂ ਦੀ ਹੱਡ ਬੀਤੀਆਂ ਜੋ ਉਹਨੇ ਆਪਣੇ ਸਰੀਰ 'ਤੇ ਹੰਡਾਇਆ। ਬਾਪੂ ਜੀ ਖੁੱਲ੍ਹ ਕੇ ਦੱਸੋ, ਸਾਰੀ ਸੰਗਤ ਤੁਹਾਡੀ ਵੀਡੀਓ ਦੇਖ ਰਹੇ ਨੇ ਲੋਕ। ਜੋ ਤੁਸੀਂ ਦੱਸ ਰਹੇ ਹੋ ਠੀਕ ਦੱਸ ਰਹੇ ਹੋ ਜੀ, ਮੇਰੀ ਤਾਂ ਹਾਲਤ ਹੀ ਖਰਾਬ ਹੈ ਬਹੁਤ ਜ਼ਿਆਦਾ, ਗਰਦਨ ਜਾਣ ਨਿਕਲਦੀ ਪਈ ਹੈ ਪਿਆ। ਇੱਥੇ ਰੋਡ 'ਤੇ ਪੈ ਰਹਿੰਦੇ ਹੋ? ਕੋਈ ਨਹੀਂ ਪੁੱਛਦਾ ਉੱਥੇ, ਦੋ ਗੋਲੀਆਂ ਦਰਦ ਦੀਆਂ ਦੇ ਕੇ ਮੋੜ ਦਿੰਦਾ। ਬਾਪੂ ਬੇਟਾ ਵੀ ਨਹੀਂ ਸਾਂਭਦਾ, ਬੇਟੇ ਨੇ ਆਪਣੇ ਬੱਚੇ ਸਾਂਭੇਗਾ, ਬੇਟਾ ਮੈਨੂੰ ਸਾਂਭੇਗਾ। ਤੇ ਤੁਸੀਂ ਇੱਥੇ ਰੋਡ 'ਤੇ ਆ ਕੇ ਪੈ ਗਏ? ਕੋਈ ਨਸ਼ਾ ਪੱਤਾ ਕਰਦੇ ਹੋ? ਅਸੀਂ ਸਾਰੀ ਗੱਲ ਪਤਾ ਕੀਤੀ ਆ, ਦੱਸਿਆ ਸਾਨੂੰ ਵੀ ਤੁਸੀਂ ਕੋਈ ਨਸ਼ਾ ਨਹੀਂ ਕਰਦੇ, ਕਦੇ ਸ਼ਰਾਬ ਨਹੀਂ ਪੀਤੀ ਅੱਜ ਤੱਕ। ਆਪਣੇ ਕੰਮ ਤੋਂ ਮਤਲਬ
बापू इन्हां हालातां च किवें पैसा किधर गया जिहड़ा कमाया सी सारा बोलो चले गया एक मुंडा होर सीगा वो मर गया सारा पैसा उत्ते लग गया। हुण चल फिर नहीं हुंदा सोतो लैटरिन बाथरूम बिचे ही हो रहा लफाफे लैटरिन करके उधर सड़ देना लैटरिन चक ले संगत नू बेनती करो भी मेरा इलाज हो गए कोई रिश्तेदार भी नहीं मदद करता बापू कोई रिश्तेदार कोई आया इत्थे रिश्तेदार मदद करन राम प्रकाश बापू तू फैक्ट्री दे विच कपड़ा कटिंग दा काम कर दे कपड़े दा हैं ओदा कटिंग दा काम कर दे किन्ने साल कीता बापू हुण किन्ना टाइम पहला काम छड्डिया कोई बाबू भी नहीं पुछदा गरीब बंदे वो तां दे दिंदे आ गड्डी वाला शाहूकार नहीं दिंदा आ बापू इत्थे आले दुआले दुकानां वाले आ जां किन्ने तुसीं कदे इन्हां नूं नहीं किसे नूं कहे मेरा इलाज करा दो किसे नूं मेहनत करी कोई नहीं पड़दा मेरे वर्गा मोटा सरदार कित ले आन दे अच्छा जिवें ट्राई साइकिल ते तू चल नहीं सकदा तेनू चक के लेके जांदे 50 रुपए लैंदा चक सारी रात दाला दिन ही ਕਿੱਥੋਂ ਮੁੜ ਕੇ ਬਹਿਣੀ ਜੇ
पिक्चर आ जिहड़ी शायद तुसीं कितें देखी नहीं, पर इत्थे सैकड़े लोग पए ने, सैकड़े ओ सामने देखो पिया, आ देखो पए, आ पूरी लाइन आ जिहड़ी इत्थे ओ लोग पए ने जिन्हां दी गिणती गंदी नाली दे कीड़े दे बराबर कर रहा अज दा घटिया इंसान जिहड़ा आपदे आप नूं अमीर कहिंदा, जिहड़ा आपदे आप नूं स्टैंडर्ड वाला तनाट चंगी रैपूटेशन वाला कहिंदा, कोठियां कारां ते महिलां वाला कहिंदा, ओ इंसान अज इन्हां तों वी ज़्यादा माड़े हालातां च पहुँच गया वी जिहदे कोले सारा कुछ हुंदे होए भी वो किसी की मदद नहीं कर सकता, उहदी इन्नी औकात नहीं वी उहदे कोले करोड़ां रुपया पर वो किसी नूं हज़ारां भी दे सके, किसी इदां दे बेसहारा दी वह मदद कर सके, उहदी इन्नी भी औकात नहीं, वो महिलां च रहण वालियां दी, वो कोठियां ते कारां च घूमण वालियां दी इन्नी हैसियत नहीं वी आ मंदर तों सोना ला ला के आ मंदर नूं सोना थप्पी जांदे आ, गुरु घरां दे विच सोने दे टाइम पीस चढ़ाई जांदे आ, पर आ रब दियां बनाईयां मूर्तां नूं कोई चक के इन्हां दे मूंह च रोटी पा देवे। सत श्री अकाल वीरे, सत श्री अकाल, हाँ जी ठीक है वीरे, उन्हां दी इन्नी भी औकात नहीं, मरिया होयां दियां मूर्तां ते मटियां ते मत्था टेकी जांदे ने, पर ज्यौंदे नूं इत्थे कोई नहीं पुछदा। आ लोक आ देखो किद्दां पए ने, आ देखो किद्दां लाइनां बन्नी पए ने, इह ओह लोक ने जिहड़े भारत देश दे नागरिक ने, आ सोने दी चिड़ी दे नागरिक ने, साढ़े अज दे इंसान ते कुत्ते दे विच इन्ना की फर्क आ, कुत्ता कंबल लैके नहीं सौ रहा उदा ही पिया, इंसान आ जिहड़ा ओह कंबल लैके पिया, इन्ना ही फर्क आ। साढ़े प्रधानमंत्री जी तुसीं देखो जरूर डिजिटल इंडिया बनाउण वाले साढ़े प्रधानमंत्री जी, तुसीं देखो जरूर एक बार साढ़े देश का भारत देश का ये उज्जवल भविख, ये डिजिटल इंडिया के वो वासी ने जिहड़े कुत्ते ते बंदे दे विच फर्क नूं खत्म करता, जिन्हां ने सड़कां दे उत्ते इदां रुलदे ने लोक, इदां तड़फदे ने लोक, पता नहीं कदों की हो जाए। देखो बापू दे पैर सुचे पए आ, कोई सुध नहीं कोई बुध नहीं, पर जिंदगी है जिहड़ी ये भी कट रहे ने, साहब आ जिहड़े वो ये भी लै रहे ने, वोटर तुहाडे ये भी ने, वोटां तुहानूं इन्हां दीआं भी पै जांदीआं, इत्थे पिआं दीआं भी वोटां चक के पवा लैंदे आ तुसीं गड्डियां 'च लद लद के, ओह लीडर हो, पर आ देखो ये तुहाडे वसने तुहाडे देश दे वसनीक आ, ये देखो किद्दां ये लोक पै ने, मूँह नंगा करी बाबे की हाल है ठीक हो, बापू देखा लगता पहला आप लेके नहीं गए थे बापू, आ देखो आ बेचारा भगत आ जिहड़ा, आ भगत ना बोल सकता ना सुन सकता ना कोई शुद्ध बुद्ध है इहनूं, ते इत्थे लोग बाथरूम करी जांदे ने पेशाब करी जांदे ने, ते इत्थे ये लोग अपना जिहड़ा जीवन वह भी बतीत करी जाते हैं। इत्थे अज ये बजुर्ग की जिहड़ी तुहाडे नाल दास्तां सांझी कीती असीं,
ਕੀ ਨਾਂ ਦੱਸਿਆ ਬਾਪੂ? ਕਲਾਸ਼ ਰਾਮ ਪ੍ਰਕਾਸ਼। ਤੇ ਰਾਮ ਪ੍ਰਕਾਸ਼ ਦਾ ਚੂਲਾ ਟੁੱਟਿਆ ਹੋਇਆ, ਪੱਟ ਇੱਕ ਸਾਈਡ ਦਾ ਦੇਖੋ ਕਿਵੇਂ ਸੁੱਜਿਆ ਹੋਇਆ ਵਾ। ਪਰ ਰਾਮ ਪ੍ਰਕਾਸ਼ ਨੂੰ ਪੁੱਛਣ ਵਾਲਾ, ਕੋਈ ਸਮਝਣ ਵਾਲਾ, ਕੋਈ ਦੱਸਣ ਵਾਲਾ, ਕੋਈ ਦਿਖਾਉਣ ਵਾਲਾ ਕੋਈ ਨਹੀਂ ਇੱਥੇ। ਇਹ ਸਿਆਲੋ ਸਿਆਲ ਇਸ ਬੰਦੇ ਨੇ ਇੱਥੇ ਸੜਕ ਦੇ ਉੱਪਰ ਫੁੱਟਪਾਥ 'ਤੇ ਕੱਢੀ ਆ। ਅੱਜ ਇਹ ਬੰਦਾ ਇੱਥੇ ਪਿਆ, ਆ ਸੁੱਕੀਆਂ ਰੋਟੀਆਂ ਖਾਣ ਲਈ ਮਜਬੂਰ ਆ। ਇਹ ਰੋਟੀਆਂ ਵੀ ਸਾਂਭ ਕੇ ਰੱਖ ਲੈਂਦਾ ਵੀ ਸਵੇਰ ਨੂੰ ਪਤਾ ਨਹੀਂ ਮਿਲਣੀਆਂ ਕਿ ਨਹੀਂ, ਆ ਵੀ ਕੰਮ ਆਏ ਜਿੱਥੇ ਵੀ ਕਰਦੀ ਜਾ ਸਕਦੀ, ਵੀ ਚੱਲ ਫਿਰ ਨਹੀਂ ਸਕਦਾ ਲਫਾਫੇ ਕਰਕੇ। ਜਿਹੜੇ ਇੱਥੇ ਸਫਾਈ ਕਰਮਚਾਰੀ ਆਉਂਦੇ ਆ ਉਹਨਾਂ ਨੂੰ 10 ਰੁਪਏ ਦੇਣੇ ਪੈਂਦੇ ਆ, ਫਿਰ ਉਹ ਚੱਕ ਕੇ ਆਪਣੀ ਰੇਹੜੀ ਸੱਟ ਕੇ ਲੈ ਜਾਂਦੇ। ਉਹਦੇ ਵੀ ਇੱਥੇ ਢੇਰ ਲੱਗ ਜਾਣ, ਹਰ ਰੋਜ਼ ਬੰਦੇ ਨੇ ਮਲ ਮੂਤਰ ਦਾ ਤਿਆਗਣਾ ਹੀ ਆ ਨਾ, ਜੋ ਖਾਣਾ ਸਰੀਰ ਦੇ ਵਿੱਚੋਂ ਤਾਂ ਨਿਕਲਣਾ ਹੀ ਆ। ਉਹ ਵੀ ਚੁਕਾਉਣ ਲਈ ਪਹਿਲਾਂ ਖਾਣ ਲਈ ਲੋਕਾਂ ਤੋਂ ਪੈਸੇ ਮੰਗਦਾ ਬਾਪੂ, ਫਿਰ ਉਹਦਾ ਖਾਣਾ ਖਾਂਦਾ, ਫਿਰ ਉਹ ਮਲ ਮੂਤਰ ਨੂੰ ਚੁਕਾਉਣ ਲਈ ਫਿਰ ਪੈਸੇ ਮੰਗਦਾ, ਫਿਰ ਉਹ ਕਿਸੇ ਨੂੰ ਚੁਕਾ ਕੇ ਬਾਪੂ ਜੀ ਦੀ ਸਿਹਤ ਜਾਂਦੀ ਲਈ ਅਰਦਾਸ ਕਰਦੇ ਹਾਂ। ਜਦੋਂ ਤੁਸੀਂ ਚੱਲਦੇ ਫਿਰਦੇ ਹੋਵੋਗੇ ਸਾਰਾ ਕੁਛ ਮਿਲੂ, ਆਸ਼ਰਮ ਆ ਬਾਪੂ, ਕਮਰਾ ਵਧੀਆ, ਘਰ ਮਿਲੋ, ਬੈੱਡ ਮਿਲੂ, ਬਿਸਤਰਾ ਮਿਲੂ, ਇੱਜ਼ਤ ਮਿਲੂ, ਹਸਨਪੁਰ ਪਿੰਡ ਆ ਬਾਪੂ, ਆ ਬੱਦੋਵਾਲ ਦੇ ਕੋਲ ਜਿੱਥੇ ਹਰਸਿੰਘਾ ਪੈਲਸ ਆ ਨਾ, ਉੱਥੇ। ਨਹੀਂ ਬਾਪੂ ਤੇਰਾ ਬਹੁਤ ਕੁਛ ਆ, ਤੇਰਾ ਕੀ ਆਇਆ ਨਾ ਕਹਿ ਬਾਪੂ, ਤੂੰ ਸਾਡਾ ਬਾਪੂ ਆ ਯਾਰ, ਬਾਪੂ ਅਸੀਂ ਤੇਰੇ ਪੁੱਤ ਹਾਂ ਬਾਪੂ, ਤਾਂ ਹੀ ਆਏ ਹਾਂ ਅਸੀਂ, ਅਸੀਂ ਤੈਨੂੰ ਬਾਪ ਸਮਝ ਕੇ ਲੈ ਕੇ ਹਾਂ। ਸੰਸਥਾ ਵਾ ਆਸ਼ਰਮ ਹੁੰਦਾ ਜਿਵੇਂ ਗੁਰੂ ਘਰ ਆ। ਡੀ ਐਮ ਸੀ ਇਲਾਜ ਕਰਾ ਲੈਂਦਾ ਬਾਪੂ ਦਾ ਪੁੱਤ ਬਿਮਾਰ ਹੋ ਗਿਆ, ਪੋਲੋ ਹਸਪਤਾਲ ਬਾਪੂ ਨੇ ਇਲਾਜ ਕਰਾਇਆ, ਪਰ ਅੱਜ ਬਾਪੂ ਬਿਮਾਰ ਹੋ ਗਿਆ, ਕਿਸੇ ਨੇ ਗੋਲੀ ਤੱਕ ਹਾਲਾਤ ਆ। ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਉਹਦੇ ਘਰ ਦਾਣੇ ਹੈ। ਸਾਰਾ ਦਿਨ ਇੱਥੇ ਲੋਕ ਇੱਦਾਂ ਹੀ ਗਲ ਪੈਂਦੇ ਆ, ਇਹ ਲੱਤ ਆ ਕਿਉਂ ਟੁੱਟਿਆ ਸੀ ਬਾਪੂ, ਕਿੰਨਾ ਟਾਈਮ ਹੋ ਗਿਆ? ਟਰਾਈ ਸਾਈਕਲ ਤੋਂ ਬਾਅਦ ਚੱਲਿਆ ਫਿਰ ਤੂੰ? ਉਹ ਟੁੱਟ ਲਿਆ ਕੇ ਠੀਕ ਕਰਾਇਆ, ਸੜਕ ਤੋਂ ਟੁੱਟਿਆ ਹੋਇਆ ਟਰਾਈ ਸਾਈਕਲ ਕਿਸੇ ਦਾ ਪਿਆ ਸੀ, ਜਾਂ ਕੋਈ ਮਰ ਗਿਆ ਹੋਊ ਵਿਚਾਰਾ, ਜਾਂ ਕੋਈ ਪਤਾ ਨੀ ਕਿਤੇ ਗਾਂਹ ਪਿਛਾਂ ਚਲਿਆ ਗਿਆ, ਉਹ ਸਾਈਕਲ ਬਾਪੂ ਨੂੰ ਮਿਲ ਗਿਆ, ਉਹਦੇ ਟਾਇਰ ਚ ਪਾ ਕੇ ਲੋਕ
ਲੋਕਾਂ ਤੋਂ ਪੈਸੇ ਮੰਗ ਮੰਗ ਕੇ ਦਰ ਦਰ ਅਟਾਈ ਸਾਈਕਲ ਵਾਪਸ ਲਿਆ ਬਾਪੂ। ਉਹ ਦਿਨ ਯਾਦ ਨਹੀਂ ਆਉਂਦੇ ਜਦੋਂ ਤੂੰ ਬਿੱਦ ਗੱਦਿਆਂ ਤੇ ਸੌਂਦਾ ਸੀ, ਬੈੱਡ ਤੇ ਪੈਂਦਾ ਸੀ, ਜਦੋਂ ਬੰਦਾ ਜੁੜ ਜਾਂਦਾ ਨਾ ਉਹ ਅੱਗੇ ਕੱਖਾਂ ਨੂੰ ਹੱਥ ਪਾਉਂਦਾ। ਬਈ ਗੱਲ ਆ, ਬਹੁਤ ਅੱਛਾ ਮਨ ਰਿਹਾ। ਆਮ ਬੰਦੇ ਦੀ ਵੀ ਜ਼ਿੰਦਗੀ ਕਾਹਦੀ ਜ਼ਿੰਦਗੀ ਹੈ? ਜ਼ਿੰਦਗੀਆਂ ਤਾਂ ਸਾਡੇ ਲੀਡਰਾਂ ਦੀਆਂ ਮੂਰਤੀਆਂ ਨਾ, ਜਾਂ ਸਾਡੇ ਬਾਬਿਆਂ ਦੀਆਂ। ਸਾਡਾ ਹੀ ਲੁੱਟ ਲੁੱਟ ਸਾਡੇ 'ਤੇ ਵਰਤਾਈ ਜਾਂਦੀ। ਮੀਡੀਆ ਵੀ ਆਪਦੇ ਕਬਜ਼ੇ 'ਚ ਕਰ ਲਿਆ, ਫੈਕਟਰੀਆਂ ਇੰਡਸਟਰੀਆਂ ਕਾਰਪੋਰੇਟ ਘਰਾਣੇ ਵੀ ਆਪਦੇ ਖੜ੍ਹੇ ਕਰ ਲਏ। ਸਾਨੂੰ ਚਾਹੇ ਕੁੱਟ ਕੇ, ਚਾਹੇ ਲੁੱਟ ਕੇ, ਚਾਹੇ ਨਾਲ ਲਾ ਕੇ ਦਰਿਆ ਕੇ, ਉਹ ਗੱਲ ਹੈ। ਆਮ ਬੰਦਾ ਆ ਪਿਆ ਮਰ ਰਿਹਾ, ਆ ਸੜ ਰਿਹਾ, ਬਿਨਾਂ ਇਲਾਜ ਤੋਂ ਮਰ ਰਿਹਾ। ਆਜ਼ਾਦੀ ਤੋਂ ਬਾਅਦ 70 ਸਾਲਾਂ 'ਚ ਸਿੱਖਿਆ ਅਤੇ ਸਿਹਤ ਦੋ ਚੀਜ਼ਾਂ ਨਹੀਂ ਦੇ ਸਕੀਆਂ ਸਾਡੀਆਂ ਸਰਕਾਰਾਂ। ਇੱਕ ਦੂਜੇ ਨੂੰ ਕੁੱਤਿਆਂ ਵਾਂਗੂ ਬਣਦੇ ਨੇ, ਇੱਕ ਦੂਜੇ ਤੋਂ ਸਾਰੇ ਹੀ ਚੰਗੇ ਬਣਦੇ ਨੇ। ਜਿਹੜਾ ਸਰਕਾਰ 'ਚ ਆ ਜਾਂਦਾ ਉਹ ਕਹਿੰਦਾ ਜਿਹੜਾ ਰਾਜ ਮੇਰਾ ਉਹਦੇ ਵਰਗਾ ਕਦੇ ਰਾਜ ਹੀ ਨਹੀਂ ਹੋਇਆ। ਭਰਾਵੋ, ਉਦੋਂ ਦੋ ਚੀਜ਼ਾਂ ਨੇ ਦੇ ਹੋਈਆਂ ਅੱਜ ਤੱਕ ਦੇਸ਼ ਨੂੰ, ਸਿਹਤ ਅਤੇ ਸਿੱਖਿਆ। ਸਿਹਤ ਤੋਂ ਬਿਨਾਂ ਪਿਆ ਚਾਹੇ ਜਿਹੜੀ ਮਰਜ਼ੀ ਪਾਰਟੀ ਆ, ਸਾਰੇ ਹੀ ਇੱਕ ਦੇ ਵਾਧੂ ਸਾਰੇ ਹੀ ਲੁੱਟਣ 'ਤੇ ਹੋਏ ਹੋਏ। ਆਮ ਬੰਦੇ ਲਈ ਕੋਈ ਨਹੀਂ ਪੁੱਛ ਰਿਹਾ। ਰਾਮ ਪ੍ਰਕਾਸ਼ ਆਪਣੀ ਜ਼ਿੰਦਗੀ ਸੜਕ 'ਤੇ ਗੁਜ਼ਾਰ ਰਿਹਾ, ਜਿਹੜਾ ਇੱਕ ਚੰਗਾ ਕਾਰੀਗਰ ਸੀ, ਚੰਗੀ ਰੋਟੀ ਖਾਂਦਾ ਸੀ, ਚੰਗੇ ਘਰ 'ਚ ਰਹਿੰਦਾ ਸੀ। ਸਿਰਫ ਤੁਹਾਡੇ ਘਟੀਆ ਸਿਸਟਮ ਨੇ ਇਹਨੂੰ ਸੜਕ 'ਤੇ ਲਿਆਤਾ। ਇਹਦਾ ਪੁੱਤ ਬਿਮਾਰ ਹੋਇਆ, ਜਿੰਨੀ ਜਮ੍ਹਾਂ ਪੂੰਜੀ ਕਮਾਈ ਸੀ ਸਾਰੀ ਲੱਗ ਗਈ, ਸਭ ਕੁਛ ਲੱਗ ਗਿਆ, ਪੁੱਤ ਵੀ ਤੁਰ ਗਿਆ, ਉਹ ਵੀ ਨਹੀਂ ਬਚਿਆ। ਪੈਸਾ ਵੀ ਨਹੀਂ ਬਚਿਆ, ਪੁੱਤ ਵੀ ਨਹੀਂ ਬਚਿਆ। ਉਸ ਤੋਂ ਬਾਅਦ ਆਪਦੇ ਸੱਟ ਲੱਗ ਗਈ, ਸੜਕ 'ਤੇ ਆ ਗਿਆ, ਭੀਖ ਮੰਗਿਆ, ਇੱਕ ਇੱਕ ਰੁਪਈਆ, ਦੋ ਦੋ ਰੁਪਈਏ ਲੋਕਾਂ ਤੋਂ ਭੀਖ ਮੰਗ ਰਿਹਾ। ਆਹ ਕੱਪੜੇ ਵੀ ਬਾਪੂ ਕਹਿੰਦਾ ਇੱਥੋਂ ਸੜਕ ਤੋਂ ਚੱਕੇ ਆ, ਆ ਕਿਸੇ ਹੋਰ ਸੜਕ 'ਤੇ ਪਏ ਕਿਸੇ ਮੰਗ 'ਤੇ ਦੀ ਰਜਾਈ 'ਚ ਪਿਆ। ਅੱਜ ਰਾਮ ਪ੍ਰਕਾਸ਼ ਅਮੂਦ ਦੀ ਸਮੈਲ ਆਉਂਦੀ ਹੈ ਇਹਦੇ 'ਚੋਂ। ਉਹ ਯਾਰ ਸ਼ਰਮ ਕਰ ਲਓ, ਹੁਣ ਘੱਟੋ ਘੱਟ ਇਲਾਜ ਤਾਂ ਤੁਸੀਂ ਕਰ ਦਿਓ। ਆਟਾ ਦਾਲ ਵੀ ਦੇਈ ਜਾਂਦੇ ਹੋ, ਇਲਾਜ ਤਾਂ ਦੇ ਦਿਓ ਫ੍ਰੀ। ਪੜ੍ਹਾਈ ਅਤੇ ਇਲਾਜ ਦੋ ਚੀਜ਼ਾਂ ਤਾਂ ਫ੍ਰੀ ਦੇ ਦਿਓ, ਹੋਰ ਕੁਛ ਨਹੀਂ ਮੰਗਦੇ ਅਸੀਂ। ਪਰ ਨਹੀਂ, ਕਿਉਂਕਿ ਜੇ ਤੁਸੀਂ ਇਹ ਦੋ ਚੀਜ਼ਾਂ ਸਾਨੂੰ ਦਿੱਤੀਆਂ, ਤੁਹਾਡੇ ਮਗਰ ਕਿਵੇਂ ਲੱਗੂ? ਕੋਈ ਫਿਰ ਤੁਹਾਨੂੰ ਕੌਣ ਪੁੱਛੂ? ਤੁਹਾਡੇ ਮਗਰ ਸਰ ਸਰ ਕਰਕੇ ਕੌਣ ਘੁੰਮੂ? ਇਹ ਲੋਕ ਸੜਕਾਂ 'ਤੇ ਰੋਂਦੇ ਬੰਦ ਹੋ ਜਾਣਗੇ, ਤੁਹਾਨੂੰ ਸਵਾਦ ਹੀ ਨਹੀਂ ਆਉਣਾ ਜਿੰਨਾ ਚਿਰ ਤੁਹਾਡੇ ਮੂਹਰੇ ਕੋਈ ਗੜਗੜਾਵੇ ਨਾ, ਤੁਹਾਡੇ ਲੇਹੜੀਆਂ ਨਾ ਕੱਢੇ, ਹਾੜੇ ਨਾ ਕੱਢੇ, ਤੁਹਾਡਾ ਵੀ ਦਿਨ ਚੰਗਾ ਨਹੀਂ ਲੰਘਦਾ। ਇਸੇ ਕਰਕੇ ਤੁਸੀਂ ਚਾਹੁੰਦੇ ਹੋ ਕਿ ਆਮ ਬੰਦਾ, ਆਮ ਇਨਸਾਨ ਕਿੱਦਾਂ ਹੀ ਰਹੇ, ਆਹ ਰਾਮ ਪ੍ਰਕਾਸ਼ ਵਾਂਗੂ ਰਹੇ। ਸਾਹਮਣੇ ਮੰਦਿਰ ਆ, ਸੋਨੇ ਦੀਆਂ ਕੰਧਾਂ ਬਣਾਈਆਂ ਪਈਆਂ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ। ਸੋਨੇ ਦੇ ਪਾਲਕੀ ਸਾਹਿਬ ਬਣਾ ਦਿੰਦੇ ਹਾਂ, ਪਰ ਰੱਬ ਦੀ ਮੂਰਤਤਾ ਪਈ ਹੈ। ਗੁਰੂ ਘਰ 'ਚ ਆਉਂਦੇ ਹੋ ਲੋਕ ਜਿਹੜੇ ਉੱਥੇ ਆਪਦੇ ਲਈ ਲੱਖਾਂ ਮੰਗਦੇ ਆ, ਮੰਦਰ 'ਚ ਆਉਂਦੇ ਲੋਕ ਜਿਹੜੇ ਛੱਤਰ ਚੜ੍ਹਾ ਕੇ ਜਾਂਦੇ ਆ ਸੋਨੇ ਦੇ, ਉਹਨਾਂ ਨੂੰ ਰਾਮ ਪ੍ਰਕਾਸ਼ ਨਹੀਂ ਦਿਖਿਆ? ਉਹ ਯਾਰ ਰੱਬ ਦੀ ਬਣਾਈ ਮੂਰਤ ਨਹੀਂ ਦਿਖੀ? ਉਹ ਸ਼ਰਮ ਨਹੀਂ ਆਈ ਉਹਨਾਂ ਨੂੰ? ਕਰੋੜ ਵਾਲੀ ਗੱਡੀ 'ਚ ਉਤਰ ਕੇ ਕਰੋੜ ਰੁਪਈਆ ਦਾਨ ਕਰਦਿਆਂ ਨੂੰ
ਬੰਦਾ 20-30 ਹਜ਼ਾਰ ਰੁਪਈਏ 'ਚ ਠੀਕ ਹੋ ਜਾਣਾ ਸੀ। ਕਰੋੜਾਂ ਰੁਪਈਆ ਮੂਰਤੀਆਂ 'ਤੇ ਲਾਈ ਜਾਂਦੇ ਆ, ਪਰ ਰੱਬ ਦੀ ਬਣਾਈ ਮੂਰਤ ਆ ਆਪਦੀ ਟੋਇਲਟ ਸਿੱਟਣ ਲਈ ਵੀ ਤਾਂ ਰੁਪਈਏ ਦਿੰਦਾ ਰੋਜ਼ ਲਫਾਫੇ 'ਚ ਕਰਕੇ ਟੋਇਲਟ ਉਸ ਬੰਦੇ ਨੂੰ ਫੜਾਉਂਦਾ ਜਿਹੜਾ ਸਫਾਈ ਕਰਮਚਾਰੀ ਆ, ਜਿਹੜਾ ਸਰਕਾਰੀ ਤਨਖਾਹ ਵੀ ਲੈਂਦਾ, ਫਿਰ ਉਹ ਗੰਦ ਚੱਕ ਕੇ ਲੈ ਕੇ ਜਾਂਦਾ ਬਾਪੂ ਦਾ। ਆਹ ਤਰਾਸਦੀ ਆ ਸਾਡੇ ਮਹਾਨ ਦੇਸ਼ ਦੀ। ਅਸੀਂ ਬਾਪੂ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਹਾਂ ਜੀ, ਅਸੀਂ ਇਹਨਾਂ ਦਾ ਇਲਾਜ ਕਰਾਵਾਂਗੇ। ਵਾਹਿਗੁਰੂ ਹਿੰਮਤ ਕਰਨ ਬਖਸ਼ਣ ਸਾਨੂੰ ਬਾਪੂ ਆਪਣੇ ਪੈਰਾਂ ਸਿਰ ਹੋ ਜਾਵੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਰਾਮ ਪ੍ਰਕਾਸ਼ ਇੱਕ ਚੰਗੀ ਜ਼ਿੰਦਗੀ ਦੇ। ਸਾਡੀਆਂ ਇੰਨੀਆਂ ਕੀ ਬੇਨਤੀਆਂ ਜੀ, ਵਾਹਿਗੁਰੂ ਅੱਗੇ ਅਰਦਾਸ ਕਰਿਓ ਮਹਾਰਾਜ ਸਾਨੂੰ ਸਮਰਥ ਬਖਸ਼ਣ। ਬਾਪੂ ਜੀ ਇਹਦੇ 'ਤੇ ਬੈਠ ਜਾਓਗੇ, ਆਪੇ ਬਿਠਾ ਕੇ ਬਿਠਾਈਏ, ਉਹ ਸਾਰਾ ਹੋ ਜੂਗਾ, ਉਹਦੀਆਂ ਟੈਨਸ਼ਨ ਲੈ। ਉਹ ਗੱਡੀ ਆ ਖੁੱਲ੍ਹੀ, ਪਿੱਛੇ ਹੀ ਬਹਿਣਾ ਬਾਡੇ 'ਚ, ਉਹਦੇ 'ਚ ਡਾਲੇ 'ਚ। ਹਾਂ ਤੁਸੀਂ ਦੱਸੋ ਕਿਵੇਂ ਕਰਨਾ, ਐਂ ਚੱਕ ਲਈਏ ਬੈਠੇ ਬਿਠਾਇਆ ਨੂੰ ਹੀ? ਇਹ ਟਰਾਈ ਸਾਈਕਲ ਲੈ ਕੇ ਜਾਣਾ ਨਾਲ ਕਿ ਛੱਡ ਦਈਏ ਇੱਥੇ? ਤੈਨੂੰ ਨਵਾਂ ਦੇਵਾਂਗੇ, ਇਹ ਨਵਾਂ ਮਿਲੂ ਤੈਨੂੰ, ਨਾਲੇ ਇਹਦੇ 'ਤੇ ਥੋੜ੍ਹੀ ਰਹਿਣਾ ਹੁਣ ਸਾਰੀ ਜ਼ਿੰਦਗੀ ਤੂੰ। ਉਹ ਗੱਡੀ 'ਚ ਅਸੀਂ ਸਣੇ ਟਰਾਈ ਸਾਈਕਲ ਚੱਕ ਕੇ ਤੈਨੂੰ ਬਿਠਾ ਲਾਂਗੇ, ਤੂੰ ਟਰਾਈ ਸਾਈਕਲ 'ਤੇ ਚੜ ਜਾ ਇੱਕ ਵਾਰ, ਇਹਦੇ 'ਤੇ ਬੈਠ ਇੱਕ ਵਾਰ। ਗੱਦੇ ਗੁੱਤੇ ਸਾਈਡ ਤੀਰੂ, ਆ ਗੱਦੇ ਸਾਈਡ ਤੇ ਕਰ। ਕਿੰਨਾ
ਬਾਹਰ ਕੱਢਦੇ ਇੱਧਰ ਰੱਖਦੇ करना की है पर रहन की ट्राईसाइकिल इतने ਜੀ।